ਗੁਰੂ ਪਿਆਰੋ ਜਦੋਂ ਇਸ ਤਰ੍ਹਾਂ ਵਿਚਾਰ ਹੋਈ ਉੱਥੇ ਤਾਂ ਵਿਰੋਧੀ ਧਿਰ ਜੋ ਗੁਰੂ ਨਾਨਕ ਦੇਵ ਜੀ ਵਿਰੋਧ ਕਰ ਰਹੇ ਸਨ ਉਹਨਾਂ ਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਕਿਹਾ ਵੀ ਆਪਾਂ ਕੁਝ ਹੋਰ ਸੋਚਿਆ ਸੀ, ਬਣ ਗਿਆ ਕੁਛ ਹੋਰ। ਅਤੇ ਉਹਨਾਂ ਨੇ ਕੀ ਕੀਤਾ, ਇੱਕ ਅਫਵਾਹ ਆ ਦਿੱਤੀ ਸੰਗਤਾਂ ਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਹਿਰਨ ਦਾ ਮਾਸ ਰਹਿਣ ਕੇ ਸੰਗਤਾਂ ਨੂੰ ਵਰਤਾਇਆ ਤਾਂ ਕਿ ਸੰਗਤਾਂ ਜਿਹੜੀਆਂ ਆ ਇਹਨਾਂ ਦੇ ਨਾਲੋਂ ਟੁੱਟ ਜਾਣ। ਔਰ ਜਿਹੜੇ ਕੋ ਗਿਆਨਵਾਨ ਲੋਕ ਸਨ ਉਹਨਾਂ ਨੇ ਉਹਨਾਂ ਨੂੰ ਬੜਾ ਸਮਝਾਇਆ, ਜਿਹੜੇ ਗੁਰੂ ਨਾਨਕ ਦੇਵ ਜੀ ਦਾ ਵਿਰੋਧ ਕਰ ਰਹੇ ਸੀ ਉਹਨਾਂ ਨੂੰ ਕਿਹਾ ਵੀ ਵੇਖੋ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਬਰੀਕੀ ਦੇ ਨਾਲ ਆਪਾਂ ਨੂੰ ਇਹ ਗਿਆਨ ਸਮਝਾਇਆ, ਅਤੇ ਤੁਸੀਂ ਇਸ ਗਿਆਨ ਨੂੰ ਮੰਨ ਕੇ ਤੁਸੀਂ ਚੱਲੋ ਤੁਹਾਡਾ ਵੀ ਭਲਾ ਹੋ ਸਕਦਾ। ਪਰ ਉਹਨੇ ਉਹਨਾਂ ਦੀ ਗੱਲ ਮੰਨੀ ਨਹੀਂ। ਜੋ ਫਰਮਾਨ ਹੈ ਗੁਰਬਾਣੀ ਦਾ, ਜੇ ਬਹੁ ਲੋਚ ਲੋਚ ਖਵਾਇਆ ਸਾਕਤ ਹਰ ਹਰ ਚੀਤ ਨਾ ਆਇਆ। ਉਹ ਇਸ ਗੱਲ ਨਾਲ ਸਹਿਮਤ ਨਾ ਹੋਏ, ਫਿਰ ਵੀ ਬੜਾ ਉਹਨਾਂ ਨੇ ਸਮਝਾਇਆ ਜਿਹੜੇ ਗਿਆਨਵਾਨ ਲੋਕ ਸੀ ਕਿ ਇਹਨਾਂ ਦੀ ਮੱਤ ਲੈ ਲਓ, ਗੁਰੂ ਨਾਨਕ ਦੇਵ ਜੀ ਜੋ ਸਿੱਖਿਆ ਦੇ ਰਹੇ ਆ ਬਹੁਤ ਫਾਇਦੇਮੰਦ ਹੈ, ਤੁਹਾਡਾ ਵੀ ਭਲਾ ਹੋਜੂਗਾ। ਕੀ ਫਰਮਾਇਆ, ਸੰਤ ਜਿਨ੍ਹਾਂ ਕੀ ਦੇਹੋ ਮਤੇ ਸਾਧ ਸੰਗ ਪਾਵੋ ਪਰਮ ਗਤੇ। ਪਰ ਉਹ ਮੰਨੇ ਨਾ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਜਿਹੜੇ ਉਹਨਾਂ ਦੇ ਭੇਸ ਸੀ ਖੋਲ੍ਹ ਦਿੱਤੇ ਸੰਗਤਾਂ ਦੇ ਸਾਹਮਣੇ। ਉਹਨਾਂ ਨੇ ਇੱਕ ਐਸਾ ਬਣਾਇਆ ਹੋਇਆ ਸੀ ਪਖੰਡ, ਉਹਨਾਂ ਨੇ ਇੱਕ ਅਫਵਾਹ ਬਣਾਈ ਹੋਈ ਸੀ ਕਹਾਣੀ ਕਿ ਜਿਹੜਾ ਹੁਣ ਸੂਰਜ ਕਾਲਾ ਪੀਲਾ ਹੋ ਰਿਹਾ ਨਾ, ਦਾਗ ਪੈ ਗਿਆ ਇਹਦੇ 'ਤੇ, ਇਹ ਤੋਂ ਰਾਹੂ ਅਤੇ ਕੇਤੂ ਨੇ ਕਰਜ਼ਾ ਲੈਣਾ। ਹੁਣ ਉਹਨਾਂ ਨੇ ਇਹ ਤੋਂ ਕਰਜ਼ਾ ਮੰਗਿਆ, ਕਰਜ਼ਾ ਇਹ ਤੋਂ ਮੁੜਿਆ ਨਹੀਂ ਅਤੇ ਤਾਂ ਹੀ ਕਾਲਾ ਪੀਲਾ ਹੋ ਗਿਆ, ਅਤੇ ਉਹ ਪੈਸੇ ਇਕੱਠੇ ਕਰੋ, ਦਾਨ ਦਿਓ ਸਾਨੂੰ, ਅਸੀਂ ਉੱਥੇ ਤੋਂ ਉਹਨਾਂ ਦਾ ਦਾਨ ਤੁਹਾਡਾ ਪਹੁੰਚਾਈਏ ਤਾਂ ਕਿ ਉਹਦਾ ਕਰਜ਼ਾ ਲਾਈਏ ਆਪਾਂ ਰਲ ਮਿਲ ਕੇ। ਪੈਸੇ ਇਕੱਠੇ ਕਰਨ ਦਾ ਇੱਕ ਉਹਨਾਂ ਨੇ ਢੰਗ ਬਣਾਇਆ ਹੋਇਆ ਸੀ, ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਵੀ ਉਹਨਾਂ ਦਾ ਪਾਜ ਖੋਲ੍ਹ ਦਿੱਤਾ ਸੰਗਤਾਂ ਦੇ ਵਿੱਚ ਕਿ ਕਿਸੇ ਰਾਹੂ ਕੇਤੂ ਨੇ ਕੋਈ ਸੂਰਜ ਤੋਂ ਕਰਜ਼ਾ ਨਹੀਂ ਲੈਣਾ, ਕੋਈ ਦੇਣਾ ਨਹੀਂ, ਇਹ ਤਾਂ ਇੱਕ ਤੁਹਾਨੂੰ ਐਵੇਂ ਗੁੰਮਰਾਹ ਕਰ ਰਹੇ ਆ ਜਾਂਦੀ ਗਲਤ ਆ ਇਹ ਇਹਨਾਂ ਦੀ ਜਿਹੜੀ ਇਹਨਾਂ ਨੇ ਤੁਹਾਨੂੰ ਸੁਣਾ ਰਹੇ ਆ ਕਹਾਣੀ। ਇਸ ਲਈ ਇਹ ਨਹੀਂ ਕਿ ਕੋਈ ਕਰਜ਼ਾ ਨਹੀਂ ਲੈਣਾ ਦੇਣਾ ਇਹਨਾਂ ਨੇ, ਅਤੇ ਉਹਨਾਂ ਨੂੰ ਹੋਰ ਵੀ ਦੁੱਖ ਹੋ ਗਿਆ ਵੀ ਆਪਣਾ ਤਾਂ ਜਿਹੜਾ ਚਲਾਇਆ ਸੀਗਾ ਪੈਸੇ ਇਕੱਠੇ ਕਰਦਾ ਸਾਧਨ ਇਹ ਵੀ ਸਾਡੇ ਵੱਲੋਂ ਹੱਥੋਂ ਤੱਕ ਗਿਆ, ਅਤੇ ਲੋਕਾਂ ਨੇ ਸਾਨੂੰ ਉਹ ਦਾਨ ਵੀ ਨਹੀਂ ਦੇਣਾ, ਕਿਉਂਕਿ ਉਹਨਾਂ ਨੇ ਬਣਾਇਆ ਸੀ ਇਸ ਦਿਨ 'ਤੇ ਤੁਸੀਂ ਦਾਨ ਕਰੋਗੇ ਤਾਂ ਉਹਦਾ ਫਲ ਬਹੁਤ ਜ਼ਿਆਦਾ ਮਿਲਦਾ, ਇਹ ਦਾਨ ਅਸੀਂ ਉੱਥੇ ਪਹੁੰਚਾਵਾਂਗੇ ਅਤੇ ਉਹ ਕਰਜ਼ਾ ਲਊਗਾ ਸੂਰਜ ਦਾ। ਕਹਿੰਦੇ ਇਹ ਸਾਰੀਆਂ ਗੱਲਾਂ ਦਾ ਜੋ ਸੰਗਤਾਂ ਨੂੰ ਭੇਦ ਖੋਲ੍ਹਿਆ ਅਤੇ ਉਹਨਾਂ ਨੂੰ ਬੜਾ ਦੁੱਖ ਹੋਇਆ, ਇਸ ਕਰਕੇ ਉਹਨਾਂ ਨੇ ਇਹ ਗੱਲ ਫੈਲਾਈ ਸੰਗਤਾਂ ਦੇ ਵਿੱਚ, ਜਿਹੜੀ ਕਿ ਅੱਜ ਤੱਕ ਵੀ ਆਪਾਂ ਸੁਣ ਰਹੇ ਹਾਂ, ਇਤਿਹਾਸ ਦੇ ਵਿੱਚ ਪੜ੍ਹ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਦੇ ਮੇਲੇ 'ਤੇ ਸੂਰਜ ਗ੍ਰਹਿਣ ਸਮੇਂ ਹਿਰਨ ਦਾ ਮਾਸ ਰਿੰਨ ਕੇ ਵੰਡਿਆ, ਜੋ ਕਿ ਬਿਲਕੁਲ ਗਲਤ ਹੈ। ਪੰਜਵੇਂ ਪਾਤਸ਼ਾਹ ਨੇ ਬਿਲਕੁਲ ਕਲੀਅਰ ਕਰ ਦਿੱਤੀ ਗੱਲ, ਬਾਣੀ ਦੇ ਵਿੱਚ ਵੀ ਇਹ ਸ਼ਬਦ ਦਰਜ ਕਰ ਦਿੱਤਾ, ਸੰਗਤਾਂ ਨੂੰ ਅੰਜ ਵੀ ਉਹਨਾਂ ਨੇ ਇਹ ਸਾਰਾ ਸਮਝਾਇਆ। ਸੋ ਇਸ ਤਰ੍ਹਾਂ ਕਈ ਇਤਿਹਾਸ ਦੇ ਵਿੱਚ ਸਾਡੀਆਂ ਸਾਖੀਆਂ ਬਹੁਤ ਗੁਰਮਤਿ ਉਲਟ ਹੀ ਜੋ ਛਪ ਗਈਆਂ ਉਵੇਂ ਛਪੀਆਂ ਆਪਾਂ ਪੜ੍ਹ ਰਹੇ ਹਾਂ। ਸੋ ਸਾਨੂੰ ਥੋੜ੍ਹਾ ਜਿਹਾ ਗੁਰਬਾਣੀ ਦੇ ਨਾਲ ਇਤਿਹਾਸ ਨੂੰ ਮਿਲਾ ਲੈਣਾ ਚਾਹੀਦਾ ਕਿ ਉਹ ਗੁਰਬਾਣੀ ਦੀ ਕਸਵੱਟੀ 'ਤੇ ਪੂਰਾ ਉਤਰਦਾ, ਜੇ ਉਤਰਦਾ ਤਾਂ ਠੀਕ ਹੈ, ਨਹੀਂ ਆਪਾਂ ਨੂੰ ਉਸਨੂੰ ਵਿਚਾਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।